Hello everyone, welcome back to my channel. In this video, we will write words of letter G. Letter G has two sounds, G and J. G sound ਨੂੰ ਅਸੀਂ hard sound ਬੋਲਦੇ ਹਾਂ, J sound ਨੂੰ soft sound ਬੋਲਦੇ ਹਾਂ। ਲੈਟਰ G ਹੈ, ਉਸ ਦੀਆਂ ਦੋ ਸਾਊਂਡ ਹੁੰਦੀਆਂ ਨੇ, ਇੱਕ ਸਾਊਂਡ ਹੁੰਦੀ ਹੈ G ਤੇ ਦੂਜੀ ਸਾਊਂਡ ਹੁੰਦੀ ਹੈ J। ਗ ਸਾਊਂਡ ਨੂੰ ਅਸੀਂ ਹਾਰਡ ਸਾਊਂਡ ਬੋਲਦੇ ਹਾਂ, ਜ ਸਾਊਂਡ ਨੂੰ ਅਸੀਂ ਸੌਫਟ ਸਾਊਂਡ ਬੋਲਦੇ ਹਾਂ। ਗ ਸਾਊਂਡ ਕਦੋਂ ਆਉਂਦੀ ਹੈ? ਜਦੋਂ ਆਪਣੇ ਕੋਲੇ ਜੀ ਦੇ ਬਾਅਦ ਏ ਹੋਵੇ, ਓ ਹੋਵੇ, ਯੂ ਹੋਵੇ ਜਾਂ ਕੋਈ ਹੋਰ ਕੌਨਸੋਨੈਂਟ ਹੋਵੇ ਤਾਂ ਅਸੀਂ ਜੀ ਨੂੰ ਗ ਰੀਡ ਕਰਾਂਗੇ। ਜੀ ਨੂੰ ਜ ਉਦੋਂ ਬੋਲਿਆ ਜਾਂਦਾ ਹੈ ਜਦੋਂ ਜੀ ਦੇ ਬਾਅਦ ਈ ਹੋਵੇ, ਆਈ ਹੋਵੇ, ਬਾਈ ਹੋਵੇ ਤਾਂ ਜੀ ਦੀ ਸਾਊਂਡ ਹੈ ਜਿਹੜੀ ਉਹ ਜੇ ਹੋਵੇ। ਲੁੱਕ ਐਟ ਦਿਸ ਐਗਜ਼ਾਮਪਲਸ। ਜੀ ਏ ਟੀ ਈ, ਜੀ ਦੇ ਬਾਅਦ ਏ ਆ ਰਿਹਾ ਤਾਂ ਅਸੀਂ ਬੋਲਾਂਗੇ ਗ, ਗੇਟ। ਇਸ ਤਰ੍ਹਾਂ ਜੀ ਤੋਂ ਬਾਅਦ ਐਲ ਕੌਨਸੋਨੈਂਟ, ਗਲਾਸ। ਜੀ ਦੇ ਬਾਅਦ ਯੂ ਆ ਰਿਹਾ ਗ, ਗਮ। ਜੀ ਦੇ ਬਾਅਦ ਉਹ ਬੋਬਲ ਆ ਰਿਹਾ, ਜੀ ਨੂੰ ਰੀਡ ਕਰਾਂਗੇ ਅਸੀਂ ਗ, ਗੌਸਿਪ। ਇਸੇ ਤਰ੍ਹਾਂ ਜੇਕਰ ਜੀ ਦੇ ਬਾਅਦ ਬਾਈ ਹੋਵੇ, ਆਈ ਹੋਵੇ, ਈ ਹੋਵੇ ਤਾਂ ਅਸੀਂ ਜੀ ਨੂੰ ਗ ਨਹੀਂ ਪੜਾਂਗੇ, ਜੀ ਨੂੰ ਜੇ ਪੜਾਂਗੇ। ਜੀ ਵਾਈ ਐਨ, ਜੀ ਫੋਲੋਡ ਬਾਈ ਵਾਈ, ਸੋ ਵੀ ਵਿਲ ਰੀਡ ਜੇ। ਜਿਮ, ਜੈਂਟਲ, ਜਾਇੰਟ, ਐਂਜਲ। ਹੁਣ ਅਸੀਂ ਜੀ ਲੈਟਰ ਵਾਲੇ ਵਰਡ ਰਾਈਟ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈਟਰ ਜੀ ਦੀ ਹਾਰਡ ਸਾਊਂਡ ਕਰਾਂਗੇ ਔਰ ਜਿਸ ਦੀ ਸਾਊਂਡ ਹੋਏਗੀ ਗ। ਹਾਂਜੀ, ਇੱਕ ਵਾਰ ਫਿਰ ਦੇਖੋ। ਵੈਨ ਲੈਟਰ ਜੀ ਇਜ਼ ਫੋਲੋਡ ਬਾਈ ਏ, ਓ, ਯੂ ਐਂਡ ਐਨੀ ਅਦਰ ਕੌਨਸੋਨੈਂਟ ਦੈਨ ਜੀ ਵਿਲ ਮੇਕ ਸਾਊਂਡ ਗ। ਜੇਕਰ ਲੈਟਰ ਜੀ ਤੋਂ ਬਾਅਦ ਏ ਲੱਗਿਆ ਹੋਵੇ, ਓ ਹੋਵੇ, ਯੂ ਹੋਵੇ ਜਾਂ ਕੋਈ ਹੋਰ ਕੌਨਸੋਨੈਂਟ ਹੋਵੇ ਤਾਂ ਅਸੀਂ ਜੀ ਨੂੰ ਗ ਰੀਡ ਕਰਾਂਗੇ। ਨਾਓ ਵੀ ਵਿਲ ਰਾਈਟ ਵਰਡਸ ਰਿਲੇਟਡ ਟੂ ਗ ਸਾਊਂਡ। ਜੀ ਏ ਐਸ, ਗੈਸ। ਜੀ ਫੋਲੋਡ ਬਾਈ ਏ, ਸੋ ਵੀ ਵਿਲ ਰੀਡ ਜੀ ਗ, ਗ ਐਸ, ਗੈਸ। G A P, gap, G A P, gap। G O, go, G O L D, gold। G O T, got। G R E Y, grey। G O A T, got। G A M E, game। G A N G A, Ganga। G R A I N, grain। G A I N, gain। G U N, gun। G L O W, glow। G R O W, grow। G A Z E, gaze। G L A double S, glass। G R A double S, grass। G R double E N, green। G
U A B A guava. G U E double S guess. G U E S T guest. G R I double L grill. G O double S I P gossip. Goose. G double O S E goose. G A R L I C garlic. G A T E gate. आई होप ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਥੈਂਕ ਯੂ ਸੋ ਮਚ।